ਠੀਕ ਹੈ ਸਾਮਾਂ ਅੱਛੇ ਕੀ ਬਣ ਲਈਏ ਮੂੰਹ ਚੋਂ ਕੱਟੇ ਨੇ ਨਹੀਂ ਜੀ ਟੋਟਲ ਘਸ ਜਾਂਦਾ ਹੈ। ਦੰਦ ਵੀ ਨਹੀਂ ਦੰਦ ਜੀ ਹੁਣ ਵੱਡੇ ਹੁੰਦੇ ਜਾਂਦੇ ਸਾਡੇ ਉਹ ਵੀ ਹੱਥ ਦਿਖਾਓ ਹਾਂ ਤੇ ਹਾਂ। ਉਹ ਵੀ ਹੱਥ ਦਿਖਾਓ ਹਾਂ ਇਹ ਕੀ ਬਾਤ ਟੀਕਾ ਲਵਾ ਦੇਗੀ ਯਾ ਕਿੱਥੋਂ ਆਏ ਗਏ ਇਹ ਜੀ ਕਾਮੋਂ ਕੇ ਫਿਰ ਨਾਰਲ ਸਦਲਾ ਪ੍ਰਚਾਰ ਇਹ ਹੁਣ ਕਿੱਥੇ ਗਿਆ ਇਹ ਨਿੱਕਾ ਹੁੰਦਾ ਸੀ ਕਪੀ ਗਿਆ ਫਿੱਟ ਵੱਜੀ ਯਾਰ ਅੱਛਾ ਕਿੰਨੇ ਕਿਸੇ ਨਿਆਣੇ ਮਾਰ ਛੜੀ ਨਹੀਂ ਜੀ ਆਪ ਹੀ ਖੇਡਣ ਲੱਗੀ ਕਦੀ ਤਾਂ ਬੈਠੀ ਸੀ ਨਾ ਅੱਛਾ ਤਾਂ ਉਹ ਤੋਂ ਥੱਲੇ ਗਈ ਉੱਤੇ ਡਿੱਗੀ ਸੀ ਇੱਥੇ ਉਹ ਮੁੱਢਾ ਹੀ ਕਪੀ ਕਦੀ ਗਿਆ ਪੇਟ ਦੇ ਕੀੜਿਆਂ ਦੀ ਦਵਾਈ ਦਿੱਤੀ ਜੀ ਪੇਟ ਦੇ ਕੀੜਿਆਂ ਦੀ ਦਵਾਈ ਦਿੱਤੀ ਕਦੀ ਜੀ ਇੱਕ ਵਾਰੀ ਦਿੱਤੀ ਸੀ ਉਹ ਇੱਥੇ ਤੁਹਾਡੇ ਕੋਲ ਲਿਆਂਦੀ ਸੀ ਹਾਂ ਇੱਕ ਦਿਨ